सत श्री अकाल, नमस्ते, आदाब। आज जो आपके पास टॉपिक मैं शेयर करने वाला हूँ वो डंकी के रिगार्डिंग है कि जिन लोगों के पास कोई भी रास्ता नहीं होता वो एक डंकी का रास्ता चूज करते हैं बाहर जाने के लिए। अमेरिका खास है, जो लोगों की बहुत ही दिलों की धड़कन, जो दिलों में लाइक उनका एक सपना है अमेरिका जाने के लिए, तो वो डंकी का रास्ता ही चूज करते हैं। तो उन लोगों के लिए है जो अपने दिल में सोच रहे हैं कि हाँ, उनके पास ना ही टूरिस्ट वीज़ा का रास्ता है और ना ही वो स्टडी वीज़ा पर जा सकते हैं, तो वो डंकी का रास्ता सोच रहे होंगे। क्योंकि पंजाब के अंदर बहुत सारे लोग मिल जाएंगे जो सोचते हैं कि नहीं, हमें तो बाहर ही जाना है, हमें कुछ नहीं करना यहाँ पर, हमने बाहर ही जाना है। ठीक है, बाहर जाना बहुत अच्छी बात है, जाइए, स्टडी कीजिए, अच्छा अपना फ्यूचर बनाइए, ड्रीम जो है आपके पूरे कीजिए। तो बट ये नहीं है कि उस सपने को पूरा करने के लिए आप डंकी का रास्ता चूज करें, क्योंकि एक डंकी एक ऐसा रास्ता है जो आप अपनी जिंदा जिली को, अपनी जिंदगी को, जो है अपनी अपनी बॉडी को एक खुद दास्तान दे रहे हो, अपनी मौत को दास्तान दे रहे हो अपनी लाइफ के अंदर। एक तो अपने माँ बाप का पैसा भी खराब करते हो, खराब करने के बाद अपने पूरी लाइफ, जो आपकी जिंदगी बिल्कुल खत्म हो जाती है। 100 में से 50% ऐसे लोग होंगे जो डंकी के रास्ते से अमेरिका, यूरोप या कहीं और दूसरे अच्छी कंट्री, जो कनाडा, ऑस्ट्रेलिया, न्यूजीलैंड के अंदर पहुंचते हैं। 50% लोग ऐसे हैं जो अपने जो व्यूज यूट्यूब के ऊपर शेयर करते हैं, या खुद लोग मर जाते हैं वहां पर रास्ते के अंदर, आपको वहां पर कोई भी बचाने वाला नहीं है। खुद मेरे जो लाइक फ्रेंड्स थे या कुछ और भी पाकिस्तानी भाई, जो हमारे इंडियंस भाई हैं, उनके व्यूज जो हैं वो हमारे साथ कई बार शेयर भी करते हैं कि हाँ, डंकी जो रास्ता है वो बिल्कुल ही खतरनाक, एक मौत को खुद बुलाना अपनी लाइफ के अंदर कि हाँ, मैं आ रहा हूँ मौत के अंदर, या मौत तू आ जा, अभी आ जा। तो ये चीजें होती है डंकी के बारे में। तो अभी एक ऐसी ही एक लाइक हमारे पाकिस्तानी भाई हैं जिन्होंने वीडियो जो आपका जो इंफॉर्मेशन शेयर की है, क्योंकि वो पाकिस्तान से इटली पहुंचे थे डंकी के रास्ते से, तो उनकी आवाज़ से हम सुनते हैं। क्योंकि उन्होंने बताया कि मैं अपना फेस तो नहीं दिखा सकता, काफ़ी पुरानी बात है उनकी, तो अपना वो जो है एक दिल का दर्द जो बताना चाहते हैं हमारे थ्रू, हमारे चैनल के थ्रू, ताकि सभी लोगों को पता चले कि हाँ, जो लोग लाइक पाकिस्तान से भी लाइक इटली या यूरोप के अंदर आने चाहते हैं, या इंडिया से ही यूरोप आना चाहते हैं, तो उनको पता चले कि हाँ, डंकी के रास्ते में आपको बहुत ही ज़्यादा केयरफुल होना पड़ेगा। सो प्लीज़ इस ऑडियो को जरूर सुने ताकि आपको एक अच्छी लाइक इंफॉर्मेशन मिल पाए। अच्छी इंफॉर्मेशन तो नहीं कह पाऊंगा, बट एक इंफॉर्मेशन मिले ताकि आप अवेयर हो सको कि एजेंट्स जो आपको बोलते हैं कि आप डंकी लगाकर, या बोलेंगे कुछ और, होगा कुछ और, आपको बोलेंगे कि बाय एयर मैं यहाँ पर दुबई से भेजूंगा, दुबई से आपको फिर दोबारा एयर से आपको लाइक इटली भेज दिया जाएगा या यूरोप के अंदर भेज दिया जाएगा। बट ऐसा कुछ नहीं होता, एक दो कंट्री पर आपको जो ऑन अराइवल वीजा होते हैं वहां पर बाय एयर भेज दिया जाता है, उसके बाद आपको समुद्रों के जरिए आपको यूरोप के अंदर एंटर किया जाता है। बट जब आप पुलिस के हाथ लाइक लग जाते हो, तो आपकी जो लाइफ है बहुत ही खतरनाक हो जाती है, बहुत ही ज्यादा आपको रुकावटें, जो आपकी मुसीबतें, लाइक डिफिकल्ट टाइम होता है वो आपको देखना पड़ता है। तो चलिए सुनते हैं उसकी लाइक हमारे फ्रेंड जो पाकिस्तानी भाई हैं उनकी आवाज़ से सुनते हैं कि उनको क्या क्या प्रॉब्लम्स आई, ताकि आपको भी पता चल सके। अब एक अपना दोस्त है, तो उसकी रिक्वेस्ट है, तुम्हें अपनी दास्तान सुनाना चाहना। इन्हें अगे भी रिक्वेस्ट की थी कि सानू दसो जी तुम किस तरह इतने यूरोप पहुँचे हो। मेरा पंजाब नाल तलक है। कुछ लोग जड़े ने वो हवाई रस्ते आ जाते हैं, बाई एयर यानी कि जिन्होंने असं कहने इतने आ जाते हैं, उन्होंने कोई दर्द तो नहीं महसूस होंगे। स्टोरी जी तुम्हें मैं शॉर्ट जी सुना रहा, इन्ना ज़्यादा मसल टाइम नहीं है, पर मुख्तसर ये है भाई असं जोड़ा वो पैदल आने, पहले ईरान वाले रस्ते आने। मैं तो इतने जोड़ा वो तोड़, मैं इस टाइम पुर्तगाल में बैठे हाँ, असी तो तोड़ जोड़ा वो पैदल ही आने। टोटल पाकिस्तान तो लैके ईरान, ईरान तो लैके तुर्की, तुर्की तो लैके ग्रीस, ग्रीस तो इटली, बड़िया दुख भर भरिया साड़िया मुसीबत होनिया ने। पाकिस्तान तो निकलो, पहले जोड़ा पाकिस्तान के ही असं डंकी ला रहे होंगे, मसलन जिन्हों असं कह रहे हैं चोरी, इस तरह होंगे। पाकिस्तान के असं बैठे हाँ, अपने पंजाब तो निकल के कराची आए, कराची तो बस तो बवीद, उतू ग्वादर आवीद, कराची तो ही साड़ी डंकी अपने मुल्क शुरू हुई होंगी है, जिद्दे साढ़े नाल अपने नाल मैं जाति जो तुम्हें दसना है कि साढ़े नाल जो हैपन होया सी। कराची तो असं बैठे हाँ, तो कोयटे आवन तक साढ़ा
और रस्ते च उन्होंने वस्तु उतार लिया साढ़े अपने मुल्क के बीच ही डंकी लग रही है यानी कि दो नंबरी तरीके के कई मरले होंगे ने जोड़ा उन्होंने सानू फड़ लिया ला लिया वस्तु थाने लै गए उस इलावा जनाब फिर वो एक बंदा आया उन्होंने बलोच उन्हें आके सानू छड़ाया जिन्हों का एजेंटा का आपस ही राबता होंगे उतों असी पहले तो उत्थे ही डर गए यार असी तो यूरोप चले हाँ अपने मुल्क ही चीज़ ही फड़न होंगे पे बहरल मुक्तसर उतों सानू उन्होंने छड़िया असी ईरान ही चेंटर होए भी एक बड़ी दुखिया जी दास्तान है जनाब थोड़े उत्थे ही खाने शुरू कर दिते ईरान इंटर होए उतों ईरान जड़ा इंटर हो के अगू तहरान जाना सी तकरीबन जो 24 घंटे का रस्ता बनता तहरान का 24 घंटे की मेरे ख्याल ज़्यादा लग जाते ज़्यादा ही बने से उन्होंने सानू डालिया सटिया वो तहरान पहुँचने तड़ी भी सानू जो 24 घंटे के रस्ते भी 2 दिन सानू डंकी लवाते रहे कदे सानू इंजे छाड़ा मन झाड़िया जी च कदी इधर कदी इधर दिन में साढ़े को पानी कोना सी एक पानी का तला जहा देखा उत्थे चोरी मुड़े गए जाके उतू गंदा पानी वह पीता पी के फिर जनाब दूसरे तीसरे दिन रात को गड्डिया आई छोटे जड़िया पिकअप डाले जे होंगे ने उन्होंने सानू बालिया फिर एक थां ते लै गए अगे जा के सानू उन्होंने रात को 2-3 बारी भजा भजा के मगर एक रानी साढ़े लगे आ सानू आखे दौड़ी जाओ जनाब कदे कोई तारा तू इंज भी चुप समझ नहीं आती भी बार्डर तो है ही नहीं सी लेकिन मुल वो शहर के बीच ही जड़ा ना सानू फिर अगे गए उन्होंने फिर एक शहर सानू मनु याद नहीं केड़ा शहर पार कराना सी अगे जड़ा कहंदे ने कंट्रोल है रानी कहंदे ने कंट्रोल अगे लगे आ उन्होंने सानू दो बंदे नू मोटरसाइकलों पर बिठा लिया उन्होंने यानी कि इन्हां नैटवर्क होंदा सी कि वह फिर जिथे उन्होंने टेंशन बने वो मोटरसाइकलों के बंदे बिठा लेंदे ने मोटरसाइकल वाले ने सानू इन्नी स्पीड लाई जनाब दो बंदे असी जफ्फे मार के बैठे वो जनाब मोटरसाइकलों के सानू वो बड़े डेंजर जहाँ रस्तियाँ जड़ा ना इधरों उधरों उधरों बड़े स्पीडा वाले मुड़े से जनाब ईरानी बड़ी तेज़ मोटरसाइकिल चलाते उन्होंने जनाब सानू शहर जहाँ क्रॉस करके अगे जे चौकी जी कितने जाके जलाया उतों जनाब उन्होंने फिर सानू डालिया च पाया दो दिहाड़ रात सानू तकरीबन 24 घंटे का सफ़र लगा असी तहरान पहुँचे तहरान आके उत्थे एक जगह पर उन्होंने सानू इसे तरह ही डक छड़िया 2-3 दिन इस तरह लग गए साढ़े तहरान पहुँचाए तहरान तो फिर उन्होंने अगू सानू एक बार्डर से टुरिया पता नहीं चिल्तरन के की ना सी उस बार्डर का ये भी मैं क्लीयर नहीं है याद नहीं काफ़ी अरसे की गल है दोस्त के इसरार से जड़ा ना काफ़ी साल बाद मैं गल सुना रहा तो वो उत्थे गए उत्थे जा के जनाब सानू उन्होंने बार्डर से खड़िया बार्डर से जिस टाइम सानू लै गए असी दो भाई सके भाई स मैं तो मेरा छोटा भाई नाल दो साढ़े होर मुड़े से जोड़े असं अपने ग्रुप के सी दो असी सके भाई सी मैं तो मेरे दी छोटा सी भाई मेरा तो वह फोत हो गया आज तो साल दो पहले जोड़ा ना ग्रीस भी उन्हें जोड़ा ना चस्ट का कैंसर होया फोत हो गया पाकिस्तान चला गया असी उत्थे दो भाई सी उत्थे जनाब जोड़ा ना सानू उन्होंने डक दिता चार बंदे सी अपने से उसके अलावा भी जोड़े जेंट के बंदे होंगे सी उन्होंने जड़ा ना सानू उतों बार्डर तो फिर जरा राती गड्डी आई गड्डी भी उन्होंने सानू बिठा लिया वो कहंदे ने जड़ा ना इन्ने बंदे असी लैके जा सकने उन्होंने सानू बालिया साड़ी पुत्र एक आया उन्हें सत श्री अकाल कहना सीरत पुत्र क्या हाल है वो उतों फिर जनाब सानू उन्होंने क्या कि तुहाडे विच असी जिस जेंट के बंदे सी उन्होंने कहा कि सानू जड़ा दो बंदे तुहाडे जेंट दे सी लाहां दे ते दो होर मैं ते फिर एक होर मेरा दोस्त सी असी बह गए छोटा भाई मेरा उत्थे रह गया ते नाल जड़ा एक होर दोस्त सी दो उत्थे रह गए साढ़े जेंट दे सी जो चार बंदे सी मैं ते एक दोस्त अगे चले गए मेरा छोटा भाई जड़ा वो ते दूसरा जड़ा दोस्त उत्थे रह गए उन्होंने सानू राती जनाब एक जंगल जे च लै गए उत्थे जा के दिहाड़ रात सानू बिठाई रखिया अगे जा के पहाड़ां छड्ड गए अगे छड गए टुर गए पानी भी इस तरह गंदी छां मंदी छां तो ही सानू उन्होंने दिता उसी पीता पी के असी निकल गए उत्थों जनाब उन्होंने सानू एक जगह पर लै गए जड़ा ना उत्थे बड़े जनाब बड़े बड़े उन्होंने कुत्ते रखे तुरकियां ने जनाब तुरकियां के अंडर उन्होंने सानू किया पहले तो सानू पता ही ना लगे साडा एजेंट आखे आखे नहीं तुसीं विक गए हो ये हो जाएगा असी उत्थे अपने खौफ ही मुबतला सी कि असी पता नहीं यार कुड़दियां गए चढ़ गए या की चक्कर है उत्थों फिर असी जड़ा उन्होंने सानू दूसरे तीसरे दिन गड्डी अजकल वो सिर्फ सानू रोटी दे जांदे सी ते या दही दे के जांदे सी सुबह सुबह नूं ना आउंदा सी इक बंदा दही दे जांदा सी ते सुक्कियां रोटियां दे जांदा सी
ਉਹ ਅਸੀਂ ਦਹੀਂ ਨਾਲ ਰੋਟੀ ਖਾ ਕੇ ਸੌ ਜਾਣਾ, ਨਹਾਤੇ ਅਸੀਂ ਤਕਰੀਬਨ ਹਫ਼ਤਾ ਹਫ਼ਤਾ ਦੋ ਦੋ ਹਫ਼ਤਾ ਡੇਢ ਹੋ ਗਿਆ ਅਸੀਂ ਨਹਾਤੇ ਹੀ ਨਹੀਂ ਸੀ। ਉਹ ਤਹਿਰਾਨ ਨਹਾਤੇ ਸੀ, ਉਸ ਤੋਂ ਬਾਅਦ ਜਿਹੜਾ ਅਸੀਂ ਬਾਰਡਰ 'ਤੇ ਵੀ ਨਹੀਂ ਸੀ ਨਹਾ ਸਕੇ, ਉਹ ਸੀ ਸਾਨੂੰ ਅੱਗੇ ਲੈ ਗਏ, ਉਹ ਲੈ ਕੇ ਗਏ ਜਨਾਬ ਉੱਥੇ ਜਿਹੜਾ ਅੱਗੋਂ। ਫਿਰ ਜਿਹੜਾ ਤੀਸਰੇ ਚੌਥੇ ਦਿਨ ਉੱਥੇ ਅੱਗੋਂ ਗੱਡੀਆਂ ਆਈਆਂ, ਉਹਨਾਂ ਸਾਨੂੰ ਬਿਠਾਇਆ, ਉਹਨਾਂ ਬਿਠਾ ਕੇ ਇੱਕ ਹੋਰ ਜਗ੍ਹਾ 'ਤੇ ਲੈ ਗਏ, ਦੋ ਦਿਨ ਉੱਥੇ ਜਾ ਕੇ ਤਿੰਨ ਸਾਨੂੰ ਲੱਗ ਗਏ। ਦੋਵਾਂ ਤਿੰਨਾਂ ਬਾਅਦ ਜਨਾਬ ਆਖਣ ਅੱਜ ਆਉਂਦੀ ਗੱਡੀ ਕੱਲ੍ਹ ਆਉਂਦੀ ਹੈ। ਉੱਥੇ ਜਨਾਬ ਮੁਖਤਸਰ ਜਿਹੜੇ ਨੇ ਉਹ ਬੰਦੇ ਸਨ, ਵਿੱਚ ਅਫਗਾਨੀ, ਵਿੱਚ ਅਸੀਂ ਕੁਝ ਬੰਗਲਾਦੇਸ਼ੀ, ਕੋਈ ਸਮਝ ਨਹੀਂ ਸੀ ਆਉਂਦੀ। ਯਾਨੀ ਕਿ ਤਿੰਨ ਚਾਰ ਬਾਅਦ ਦਿਨਾਂ ਬਾਅਦ ਫਿਰ ਇੱਕ ਟਰਾਲਾ ਆਇਆ, ਉਹ ਸਾਨੂੰ ਗੱਡੀਆਂ 'ਚ ਪਾ ਕੇ ਲੈ ਗਏ ਇੱਕ ਜੰਗਲ ਜੇ 'ਚ। ਉੱਥੇ ਇਕੱਠੇ ਹੋਏ ਹੋਰ ਵੀ ਦੋ ਚਾਰ ਗੱਡੀਆਂ ਵਿੱਚ ਉਹਨਾਂ ਨੇ ਬੰਦੇ ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਉਹ ਲੈ ਕੇ ਆਏ ਬੰਦੇ ਗੱਡੀਆਂ 'ਚ, ਜੰਗਲ 'ਚ ਲਾ ਕੇ ਸ਼ਾਮ ਦੇ ਟਾਈਮ 'ਤੇ ਉਹ ਲੈ ਗਏ ਸਾਨੂੰ ਬਿਠਾ ਕੇ। ਉੱਥੇ ਟਰਾਲਾ ਆਇਆ, ਫਿਰ ਟਰਾਲੇ 'ਚ 100 ਅਤੇ ਸਮਥਿੰਗ ਬੰਦੇ ਸੀ, 100 ਅਤੇ ਮਹਿਲਾ 8-10 ਬੰਦੇ ਸੀ, ਉਹਨਾਂ ਸਾਨੂੰ ਟਰਾਲੇ 'ਚ ਬਿਠਾਇਆ। ਟਰਾਲੇ 'ਚ ਬਿਠਾ ਕੇ ਉਹ ਜਿਹੜਾ ਉਹ ਟਰਾਲਾ ਚੱਲ ਪਿਆ, ਤਕਰੀਬਨ ਜਿਹੜਾ 9-10 ਵਜੇ ਟਰਾਲਾ ਚੱਲਿਆ ਸੀ। ਦੂਸਰੇ ਦਿਨ ਜਿਹੜਾ ਨਾ ਰਾਤੀਂ 9-10 ਵਜੇ 11 ਵਜੇ ਜਾ ਕੇ ਉਹ ਇਸਤੰਬੋਲ ਉਹਨਾਂ ਸਾਨੂੰ ਜਾ ਕੇ ਇਹਨਾਂ ਨਾਲ ਉਤਾਰਿਆ। ਦਿਨ ਨੂੰ ਗਰਮੀ ਅੱਤ ਨਹੀਂ ਸੀ ਕਿ ਉਹਦੇ ਟਰਾਲੇ ਉੱਤੇ ਸਿਰਫ ਤਰਪਾਲ ਸੀ, ਉਹ ਸਿਰਫ ਟੋਟਲ ਬੰਦਿਆਂ ਨਾਲ ਭਰਿਆ ਸੀ ਉਹ ਟਰਾਲਾ, ਲੰਬਾ ਟਰਾਲਾ ਸੀ ਉਹ, ਅਤੇ 100 ਅਤੇ ਕੁਝ ਬੰਦੇ ਸਨ ਬੈਠੇ ਸੀ। ਕੋਈ ਤਾਂ ਕਹਿੰਦੇ ਨੇ ਅਸੀਂ ਜੁੜ ਜੁੜ ਕੇ ਆਏ, ਲੇਕਿਨ ਸਾਡੇ 'ਚ ਜਿਸ ਤਰ੍ਹਾਂ ਕੀ ਸੀ ਕਿ ਅਸੀਂ ਸਾਹ ਲੈ ਸਕਦੇ ਸੀ, ਆਜ਼ਾਦੀ ਸਾ ਨਾਲ ਸਾਡਾ। ਰਸਤੇ 'ਚ ਇਤਨੀ ਕੁ ਗਰਮੀ ਸੀ ਕਿ 100 ਬੰਦਿਆਂ ਨਾਲ ਵੈਸੇ ਹੀ ਅਸੀਂ ਇਤਨੇ ਕੁ ਤੰਗ ਹੋ ਗਏ ਸੀ ਕਿ ਰਸਤੇ 'ਚ ਤਕਰੀਬਨ ਟਰਾਲੇ ਵਾਲੇ ਨੇ ਮੇਰੇ ਖਿਆਲ 10-15 ਮਿੰਟ ਖਲਾਇਆ ਕਿਸੇ ਜਗ੍ਹਾ 'ਤੇ, ਉਹਨੇ ਪੈਟਰੋਲ ਪਾਇਆ ਸੀ। ਉਹ 10 ਮਿੰਟ ਜਿਹੜਾ ਖਾਲੀ ਟਰਾਲਾ ਖਲੋਤਾ ਸੀ ਨਾ, ਉਹਦੇ 'ਚ ਇਤਨੀ ਗਰਮੀ ਹੋ ਗਈ ਸੀ ਕਿ ਜਿਹਦਾ ਕੋਈ ਅੰਦਾਜ਼ ਨਹੀਂ, ਸਿਰਫ ਖਲੋਣ ਸਿਰ। ਜਿਸ ਟਾਈਮ ਟਰਾਲਾ ਚੱਲਦਾ ਸੀ ਨਾ ਤਾਂ ਫਿਰ ਹਵਾ ਵਿੱਚ ਚੱਲਣੀ ਸ਼ੁਰੂ ਹੋ ਜਾਂਦੀ ਸੀ। ਮੁਖਤਸਾਰ ਇੱਕ 24 ਘੰਟੇ ਬਾਅਦ ਅਸੀਂ ਉੱਥੇ ਪਹੁੰਚੇ, ਇਸਤੰਬੋਲ ਜਾ ਕੇ ਲਾਇਆ। ਉੱਥੋਂ ਸਾਡੇ ਮੁਖਤਸਰ ਏਜੰਟਾਂ ਨੇ ਸਾਨੂੰ ਆਪਣੀ ਆਪਣੀ ਜਗ੍ਹਾ 'ਤੇ ਲੈ ਗਏ, ਭਾਈ ਮੇਰਾ ਪਿੱਛੇ ਹੀ ਰਹਿ ਗਿਆ, ਅਸੀਂ ਇਸਤੰਬੋਲ ਪਹੁੰਚ ਗਏ। ਉਹ ਇਸਤੰਬੋਲ ਪਹੁੰਚੇ, ਉੱਥੇ ਬੜੇ ਜਿਹੜੇ ਨੇ ਉਹ ਦਿਨ ਇਸੇ ਤਰ੍ਹਾਂ ਗੁਜ਼ਰੇ, ਗੁਜ਼ਰ ਗਾਜ਼ਰ ਕੇ ਉੱਥੋਂ ਅਸੀਂ ਸਾਨੂੰ ਉਹਨਾਂ ਨੇ ਗੱਡੀਆਂ 'ਚ ਬਿਠਾਇਆ, ਬਿਠਾ ਕੇ ਅੱਗੋਂ ਫਿਰ ਗ੍ਰੀਸ ਦਾ ਮਰਲਾ ਸ਼ੁਰੂ ਹੋ ਗਿਆ। ਇਸ ਦੌਰਾਨ ਸਾਨੂੰ ਤਕਰੀਬਨ 15-18 ਦਿਨ 20 ਦਿਨ ਲੱਗ ਗਏ ਸੀ ਇਸਤੰਬੋਲ ਪਹੁੰਚਣ ਤੱਕ। ਸਾਨੂੰ ਜਿਹੜਾ 15-20 ਦਿਨ ਲੱਗ ਗਏ ਸੀ, 20 ਦਿਨ ਦੀ ਵੀ ਮੇਰੇ ਖਿਆਲ 'ਚ ਜ਼ਿਆਦਾ ਹੀ ਲੱਗ ਗਏ ਸੀ। ਉਸ ਤੋਂ ਬਾਅਦ ਜਨਾਬ ਉਹਨਾਂ ਨੇ ਸਾਨੂੰ ਇਸਤੰਬੋਲ ਤੋਂ ਗੱਡੀਆਂ 'ਚ ਪਾਇਆ, ਗੱਡੀਆਂ 'ਚ ਪਾ ਕੇ ਅਤੇ ਉਹ ਜਨਾਬ ਸਾਨੂੰ ਜਿਹੜਾ 2-3 ਘੰਟੇ ਦੇ ਸਫ਼ਰ ਤੋਂ ਬਾਅਦ ਸਾਨੂੰ ਉਹਨਾਂ ਨਹਿਰ 'ਤੇ ਛੋੜ ਆਏ। ਨਹਿਰ 'ਤੇ ਛੋੜ ਆਏ, ਉਹ ਗੱਡੀ ਵਾਲੇ ਦੇ ਕਹਿੰਦੇ ਸੀ ਗੱਡੀ ਵਾਲਾ ਗਲਤ ਹੋ ਗਿਆ, ਉਹਨੂੰ ਸਮਝ ਨਹੀਂ ਆਈ ਹੈ, ਉਹਨਾਂ ਸਾਨੂੰ ਕਾਫ਼ੀ ਪਿੱਛੇ ਲਾ ਦਿੱਤਾ। ਉਹ ਜਨਾਬ ਜਿਸ ਟਾਈਮ ਉਹਨਾਂ ਸਾਨੂੰ ਪਿੱਛੇ ਲਾਇਆ ਸੀ, ਰਾਹ ਤੁਰਦੇ ਡੇਟ ਉਹ ਜਿਹੜਾ ਡੰਕਰ ਨੇ ਸਾਨੂੰ ਗ੍ਰੀਸ 'ਚ ਲੈ ਕੇ ਜਾਂ ਨਹਿਰ 'ਤੇ ਉੱਥੇ ਬਾਰਡਰ 'ਤੇ ਲੈ ਕੇ ਜਾਣਾ ਸੀ, ਉਹ ਵੀ ਜਿਹੜਾ ਨਾ ਉਹਨੂੰ ਸਮਝ ਤਾਂ ਹੈ ਸ਼ਾਇਦ ਉਹਨੂੰ ਇਹੀ ਜਾਂ ਨਹੀਂ, ਉਹ ਕਦੀ ਸਾਨੂੰ ਇੰਝ ਲੈ ਕੇ ਤੁਰ ਜੇ, ਕਦੀ ਇੰਝ ਲੈ ਕੇ ਤੁਰ ਜੇ। 30-35 ਬੰਦੇ ਸੀ ਅਸੀਂ ਤੁਰਕੀ ਦੇ ਵਿੱਚ ਹੀ, ਉਹਨੂੰ ਪਿੱਛੇ ਲਾਉਣ ਦਾ ਉਹਦਾ ਇਹ ਨੁਕਸਾਨ। ਹੈਲੋ ਸਭ ਵੀਰਾਂ ਨੂੰ ਸਲਾਮੋ ਅਲੈਕਮ, ਸਤਿ ਸ਼੍ਰੀ ਅਕਾਲ ਜਨਾਬ। ਮੇਰੀ ਵੀਡੀਓ ਜਨਾਬ ਬੰਦ ਹੋ ਗਈ ਸੀ ਪਹਿਲੇ, 10 ਮਿੰਟ ਜਿਹੜਾ ਨਾ ਉਹ ਰਿਕਾਰਡ ਕਰਦੀ ਹੈ ਉਸ 'ਤੇ, ਉੱਤੇ ਫਿਰ ਬੰਦ ਹੋ ਜਾਂਦੀ ਹੈ। ਉਹ ਜਨਾਬ ਤੁਹਾਨੂੰ ਦੱਸ ਰਿਹਾ ਸੀ ਕਿ ਜਿਹੜਾ ਉਹ ਇਸਤੰਬੋਲ ਤੋਂ ਅਸੀਂ ਨਿਕਲੇ ਗੱਡੀ 'ਚ ਬਿਠਾ, ਉਹ ਸਾਨੂੰ ਉਹਨਾਂ ਨੇ ਪਿੱਛੇ ਉਤਾਰ ਦਿੱਤਾ ਗੱਡੀ ਤੋਂ, ਜਿਹੜਾ ਨਾ ਉਹਦੀ ਵਜ੍ਹਾ ਤੋਂ ਸਾਨੂੰ ਨੁਕਸਾਨ ਹੀ ਹੋਇਆ। ਇੱਕ ਰਾਤ ਵੈਸੇ ਹੀ ਅਸੀਂ ਚੱਲਦੇ ਰਹੇ, ਚੱਲਦਿਆਂ ਚੱਲਦਿਆਂ ਸੁਬਾਹ ਹੋ ਗਈ, ਫਿਰ ਸਾਨੂੰ ਜਿਹੜੇ ਡੰਕਰ ਸੀ ਨਾ, ਇੱਕ ਪਾਕਿਸਤਾਨੀ ਸੀ ਅਤੇ ਇੱਕ ਹੋਰ ਜਿਹੜਾ ਨਾਲ ਉਹਦੇ ਉਹ ਦੂਸਰਾ ਪਤਾ ਨਹੀਂ ਅਫਗਾਨੀ ਸੀ ਕਿ ਕੌਣ ਸੀ, ਉਹ ਜਨਾਬ ਸਾਨੂੰ ਜਿਹੜਾ ਉਹ ਸੁਬਾਹ ਹੋ ਗਈ, ਉਹ ਕਹਿੰਦੇ ਨੇ ਜਿਹੜਾ ਨਾ ਹੁਣ ਦਿਨ ਹੀ ਕਿ ਅਸੀਂ ਇੱਥੇ ਗੁਜ਼ਾਰਨਾ। ਦਿਨ ਕਿਸ ਤਰ੍ਹਾਂ ਗੁਜ਼ਾਰਨਾ ਸੀ, ਉਹ ਮੇਨ ਉੱਥੇ ਨਾ ਕੋਈ ਪਹਾੜ ਸੀ ਨਾ ਕੋਈ ਚੋਟੀ ਸੀ, ਕਿੱਥੇ ਜਿਹੜਾ ਨਾ ਹਾਲੀ ਜਿਹੜੀ ਹੈ ਨਾ ਕਣਕ ਹੀ ਕਣਕ ਸੀ, ਹਰੀ ਕਣਕ ਸੀ, ਪੱਕਣ 'ਤੇ ਆਈ ਸੀ ਉਸ ਵੇਲੇ, ਤਕਰੀਬਨ ਅੱਧੀ ਕੱਚੀ ਪੱਕੀ ਸੀ, ਜਿਸ ਤਰ੍ਹਾਂ ਤੁਸੀਂ ਕਹਿ ਲਓ ਜਿਹੜਾ ਨਾ ਵਿਸਾਖ ਤੋਂ ਕੁਝ ਦਿਨ ਦੀ ਪਹਿਲੇ ਦੀ ਗੱਲ ਸੀ। ਵਿਸਾਖ ਵੀ ਕਣਕਾਂ 10 ਵਿਸਾਖ ਨੂੰ ਪੱਕ ਜਾਂਦੀਆਂ ਨੇ, ਕਣਕਾਂ ਪੱਕਣ ਤੋਂ ਪਹਿਲੇ ਦੀ ਗੱਲ ਹੈ, 10-15 ਦਿਨ 10 ਵਿਸਾਖ ਤੋਂ ਕੁਝ ਦਿਨ ਪਹਿਲੇ ਦੀ ਗੱਲ ਹੈ, ਯਾਨੀ ਕਿ ਕਣਕਾਂ ਹਰੀਆਂ ਕੱਚੀਆਂ ਪੱਕੀਆਂ ਸੀ ਹੋਈਆਂ ਨਾ। ਉਹ ਸਾਨੂੰ ਡੰਕਰ ਕਹਿੰਦੇ ਨੇ ਕਿ ਤੁਸੀਂ ਸਿਰਫ ਜਿਹੜੇ ਬੰਦੇ ਉਹਨਾਂ 35 ਇਸ ਕਣਕ ਦੇ ਵਿੱਚ ਜਿਹੜੀ ਹੈ ਨਾ ਗੰਦਮ ਦੇ ਵਿੱਚ ਤੁਸੀਂ ਲੇਟ ਸਕਦੇ ਹੋ, ਉਸ ਦੀ ਉੱਤੇ ਤੁਸੀਂ ਜਿਹੜਾ ਨਾ ਸਿਰ ਨਹੀਂ ਉਤਾਂ ਕਰ ਸਕਦੇ ਆ ਵੀ ਠੀਕ ਵੀ। ਉਹ ਜਨਾਬ ਅਸੀਂ ਆਖਿਆ ਸਹੀ ਹੈ, ਉਹ ਸਾਨੂੰ ਇੱਕ ਇੱਕ ਪਾਣੀ ਦੀ ਬੋਤਲ ਦੇ ਗਏ, 4-5 ਮੁੰਡਿਆਂ ਨੂੰ ਇੱਕ ਪਾਣੀ ਦੀ ਬੋਤਲ 2 ਬੋਤਲਾਂ ਦੇ ਗਏ। ਉਹ ਜਨਾਬ ਅਸੀਂ ਲੇਟ ਗਏ ਉਹਦੇ ਵਿੱਚ, ਸੋਚੋ ਤੁਸੀਂ ਵੀ ਸੁਬਾਹ ਹੋਣੀ ਹੈ, ਸੂਰਜ ਚੜ੍ਹਨਾ, ਸਾਰਾ ਦਿਨ ਕਣਕ ਦੇ ਵਿੱਚ ਲੇਟਿਆ ਰਹਿਣਾ, ਸਿਰ ਨਹੀਂ ਉਤਾਂ ਚੁੱਕਣਾ ਵਾ, ਜੇ ਅਗਰ ਸਿਰ ਉੱਤੇ ਹੋ ਗਿਆ ਨਾ ਕਿਸੇ ਦਾ ਕਣਕ 'ਚ ਤਾਂ ਸਾਰੇ ਬੰਦੇ ਫੜ ਕੇ ਤਾਂ ਨਹੀਂ, ਕਿਉਂਕਿ ਬਾਰਡਰ ਏਰੀਆ ਸੀ, ਬਾਰਡਰ 'ਚ ਫੌਜੀ ਜਿਹੜੇ ਨੇ ਚੌਕੀਆਂ ਦੇ ਉਹ ਦੂਰਬੀਨ ਨਾਲ ਚੈੱਕ ਕਰਦੇ ਹੁੰਦੇ ਨੇ ਵੀ ਕਿਧਰੇ ਕੋਈ ਬੰਦਾ ਛੰਦਾ ਤਾਂ ਨਹੀਂ ਹੈ ਜਿਹੜਾ ਉਹ ਨਜਾਇਜ਼ ਜਾ ਰਹੇ ਰੋਡ ਪਾਰ ਕਰਕੇ।
ਕੋਈ ਨਾ ਅੱਲਾ ਅੱਲਾ ਕਰਦਿਆਂ ਸਾਰਾ ਦਿਨ ਗੁਜ਼ਾਰਿਆ, ਲੇਕਿਨ ਉਹ ਬੜਾ ਹੀ ਮੁਸ਼ਕਲ ਉਹ ਵੀ ਦਿਨ ਸੀ। ਯਾਨੀ ਕਿ ਉੱਤੇ ਸੂਰਜ ਤਪ ਗਿਆ ਸੀ, ਸਾਰਿਆਂ ਨੇ ਸ਼ਰਟਾਂ ਲਾ ਦਿੱਤੀਆਂ, ਪੈਂਟਾਂ ਲਾ ਦਿੱਤੀਆਂ, ਹਾਲੀ ਅੰਡਰਵੇਅਰ ਵਿੱਚ ਜਨਾਬ ਸੁੱਤੇ ਕਣਕ ਵਿੱਚ, ਕਿੱਥੇ ਨੀਂਦਰ ਪਵੇ, ਨਾ ਕੋਈ ਰੋਟੀ ਖਾਧੀ ਜਨਾਬ, ਇਸੇ ਤਰ੍ਹਾਂ ਪਾਣੀ ਪੀਵੀ ਜਾਈਏ। ਉਹ ਦਿਹਾੜੀ 11-12 ਵਜੇ ਤੱਕ ਤਾਂ ਪਾਣੀ ਖਤਮ ਹੋ ਗਿਆ, ਜਿਹੜੀਆਂ ਬੋਤਲਾਂ ਹੀ ਆ ਉਹ 11-12 ਦੀ ਵਜੇ ਵਜੇ ਦੀ ਬਾਅਦ ਜਨਾਬ ਕੋਲ ਪਾਣੀ ਵੀ ਕੋਨਾ, ਉੱਤੋਂ ਗਰਮੀ ਜਨਾਬ ਸੂਰਜ ਅੱਖਾਂ ਕੱਢੇ ਪਿਆ। ਮੁਕਤਸਰ ਹੈ ਕਿ ਬੜਾ ਇੱਕ ਔਖਿਆ ਹੋ ਗਿਆ, ਦਿਨ ਕੱਢਿਆ, ਸ਼ਾਮ ਹੋਈ, ਹਨੇਰਾ ਪਿਆ। ਜਿਸ ਟਾਈਮ ਹਨੇਰਾ ਪਿਆ ਡਰਦੇ ਮੁੰਡੇ ਫਿਰ ਵੀ ਸਿਰ ਉਤਾਂ ਨਾ ਚੁੱਕਣ, ਲੇਟਦੇ ਅਸੀਂ ਕਦੇ ਇੰਝ ਲੰਮ ਜਾਈਏ ਕਦੇ ਇੰਝ ਲੱਗੇ ਜਾਈਏ। ਉਹ ਸੁਬਾਹ ਹੋ ਗਈ, ਰਾਤ ਹੋਈ, ਰਾਤ ਹੋਈ ਜਿਸ ਟਾਈਮ ਹਨੇਰਾ ਸ਼ੇਰਾ ਪਿਆ ਅਤੇ ਉਹ ਡੰਕਰ ਆਇਆ, ਫਿਰ ਸਾਰਿਆਂ ਉਹਨਾਂ ਆਖਿਆ ਸਹੀ ਹੈ ਹਨੇਰਾ ਹੋ ਗਿਆ, ਤੁਸੀਂ ਯਾਨੀ ਕਿ ਉੱਠ ਖਲੋਵੋ ਤਾਂ ਹੁਣ ਕੋਈ ਮਸਲਾ ਨਹੀਂ ਹੈ। ਉੱਠੇ ਪਹਿਲੇ ਤੁਸੀਂ ਆਖਿਆ ਯਾਰ ਸਾਨੂੰ ਕਿਧਰੋਂ ਪਾਣੀ ਢੂੰਡ ਕੇ ਦਿਓ, ਪਾਣੀ ਤਾਂ ਪੀਵੀਏ ਮਾਰ ਚੱਲੇ ਹਾਂ। ਉਹਨਾਂ ਸਾਨੂੰ ਇੱਕ ਨਾਲੇ ਜੇ ਤਾਂ ਲੈ ਗਏ, ਉੱਥੋਂ ਜਨਾਬ ਪਾਣੀ ਦੀਆਂ ਬੋਤਲਾਂ ਭਰੀਆਂ, ਪਾਣੀ ਦੀਆਂ ਬੋਤਲਾਂ ਭਰ ਕੇ ਜਨਾਬ ਅਤੇ ਪਾਣੀ ਪੀਤਾ, ਐਸੇ ਤਰ੍ਹਾਂ ਹੀ ਗੰਦਾ ਮੰਦਾ ਹੀ। ਉੱਥੋਂ ਜਨਾਬ ਸਾਨੂੰ ਉਹਨਾਂ ਟੋਰ ਲਿਆ, ਅੱਧੀ ਰਾਤ ਦਾ ਟਾਈਮ ਸੀ ਤਕਰੀਬਨ, ਜਿਹੜਾ ਨਾ ਮੇਰੇ ਖਿਆਲ 12-1 ਰਾਤ ਦਾ ਟਾਈਮ ਸੀ, ਜਿਸ ਟਾਈਮ ਅਸੀਂ ਉਹ ਜਿਹੜਾ ਨਾ ਉੱਥੇ ਹੀ ਉਹ ਚਿੱਕੜਾਂ ਵਿੱਚੋਂ ਲੰਘ ਲੁੰਘ ਕੇ ਜਨਾਬ ਅਸੀਂ ਜਿਹੜਾ ਨਾ ਚਿੱਕੜ ਉੱਥੇ ਦੂਜੀ ਜਨਾਬ ਇੰਟਰਸਟਿੰਗ ਗੱਲ ਇਹ ਹੈ, ਉੱਥੇ ਜਿਹੜਾ ਨਾ ਤੁਰਕੀ ਬਾਰਡਰ ਦੇ ਉੱਤੇ ਜਿਹੜਾ ਯੂਨਾਨ ਅਤੇ ਤੁਰਕੀ ਦਾ ਬਾਰਡਰ ਆ, ਨਹਿਰ ਹੈ, ਉਹ ਨਹਿਰ ਦੇ ਉੱਤੇ ਜਿਹੜਾ ਨਾ ਉਹ ਸਫਾਈ ਬਹੁਤ ਘੱਟ ਕਰਦੇ ਨੇ ਨਾ ਬਾਰਡਰ ਏਰੀਏ ਦੇ ਬੰਦੇ, ਮਸਲਨ ਉਹ ਫੌਜਾਂ ਹੀ ਹੁੰਦੀਆਂ ਨੇ ਉੱਥੇ। ਉੱਥੇ ਮੱਛਰ ਇਤਨਾ ਜ਼ਾਲਮ ਸੀ, ਇਤਨਾ ਜ਼ਾਲਮ ਮੱਛਰ ਸੀ ਕਿ ਉਹ ਜਿਹੜਾ ਨਾ ਅਸੀਂ ਡਬਲ ਡਬਲ ਪੈਂਟਾਂ ਪਾਈਆਂ, ਡਬਲ ਡਬਲ ਸ਼ਰਟਾਂ ਪਾਈਆਂ, ਉਹ ਇਤਨਾ ਜ਼ਾਲਮ ਮੱਛਰ ਸੀ ਕਿ ਉਹ ਡਬਲ ਪੈਂਟ ਦੇ ਉੱਤੋਂ ਵੀ ਜਨਾਬ ਡੰਗ ਮਾਰਦਾ ਸੀ ਅਤੇ ਬੰਦੇ ਦੀ ਬਾਂਹ ਨਿਕਲ ਜਾਂਦੀ ਸੀ ਇਸ ਤਰ੍ਹਾਂ। ਯਾਨੀ ਕਿ ਉਹ ਉੱਤੋਂ ਜਨਾਬ ਸਾਡੇ ਚਿੱਕੜ ਨਾ ਭਰ ਕੇ ਅਤੇ ਬੂਟ ਪੈਂਟਾਂ ਭਰੀਆਂ, ਸ਼ਰਟਾਂ ਭਰੀਆਂ, ਕੋਈ ਹਾਲ ਨਾ, ਉਹ ਜਨਾਬ ਸਾਨੂੰ ਲੈ ਗਏ ਉੱਥੇ। ਗਏ ਜਨਾਬ ਉਹਨਾਂ ਨੇ ਕਸ਼ਤੀ ਜਨਾਬ ਪਲਾਸਟਿਕ ਜੇ ਦੀ ਹੈ ਜਨਾਬ ਇੱਕ ਕਸ਼ਤੀ, ਉਹ ਪਹਿਲੇ ਫੂਕਾ ਮਾਰਦੇ ਰਹੇ ਘੰਟੇ ਦੋ ਜਨਾਬ, ਆਖਣ ਜਲਦੀ ਕਰੋ ਫੂਕਾ ਸਾਰੇ ਮਾਰੋ ਕਸ਼ਤੀ 'ਚ, ਉਹ ਸਾਰੇ ਬਹਿ ਗਏ, ਮੂੰਹ ਨਾਲ ਫੂਕਾ ਮਾਰੀ ਜਾ ਰਹੇ ਹਾਂ ਜਨਾਬ, ਕੋਈ ਪੰਪ ਨਾ, ਅੱਲਾ ਅੱਲਾ ਕਰਦੇ ਆ ਜਨਾਬ। ਉਹਨਾਂ ਨੇ ਸਾਨੂੰ ਵਿੱਚ ਵਾਲਿਆ ਕਸ਼ਤੀ ਦੇ, 5-5, 10-10 ਕਰਕੇ ਜਨਾਬ ਸਾਨੂੰ ਉਹਨਾਂ ਨੇ ਜਿਹੜਾ ਨਾ ਉਹ ਨਹਿਰ ਦੇ ਵਾਪਸ ਲਾ ਛੱਡਿਆ ਪਾਰ ਕਰਕੇ। ਉਹਨਾਂ ਦਿਨਾਂ ਵਿੱਚ ਜਿਹੜਾ ਥੋੜ੍ਹਾ ਆਸਾਨੀ ਇਹ ਸੀ ਕਿ ਜਿਹੜਾ ਨਾ ਗ੍ਰੀਸ ਵਿੱਚ ਜਿਹੜਾ ਇਹ ਕਾਫੀ ਅਰਸੇ ਦੀ ਮੈਂ ਗੱਲ ਸੁਣਾ ਰਿਹਾ ਕਿ ਜਿਸ ਟਾਈਮ ਇੰਟਰ ਹੋ ਜਾਈਦਾ ਸੀ ਨਾ ਨਹਿਰ ਦੀ ਪਾਰ, ਅਤੇ ਉਹ ਡੰਕਰ ਕਹਿੰਦੇ ਸੀ ਇਸ ਦੀ ਪਹਿਲੇ ਜਿਹੜਾ ਨਾ ਇਸ ਦੀ ਅੱਗੇ ਤੁਸੀਂ ਟੁਰ ਜਾਓ, ਕਿਉਂਕਿ ਜੇ ਤੁਹਾਨੂੰ ਗ੍ਰੀਸ ਦੀ ਆਰਮੀ ਨੇ ਪਕੜ ਲਿਆ ਨਾ ਤਾਂ ਤੁਹਾਨੂੰ ਆਪ ਹੀ ਜਿਹੜਾ ਈਥਨ ਸ਼ਹਿਰ ਲੈ ਜਾਣ ਦੇ। ਉਹਨਾਂ ਨੇ ਪਾਰ ਕਰਕੇ ਸਾਨੂੰ ਕਹਿੰਦੇ ਨੇ ਤੁਸੀਂ ਇਸ ਡਾਇਰੈਕਸ਼ਨ ਵੱਲ ਨਾ, ਉਹਨਾਂ ਹਾਲੀ ਇਸ਼ਾਰੇ ਨਾਲ ਹੀ ਸਾਨੂੰ ਦੱਸ ਛੱਡਿਆ ਕਿ ਇੱਦਾਂ ਤੁਸੀਂ ਟੁਰੀ ਜਾਓ। ਅਸੀਂ ਜਨਾਬ ਉੱਥੇ ਨਹਿਰ ਤੋਂ ਪਾਣੀ ਭਰਿਆ ਬੋਤਲਾਂ, ਨਹਿਰ ਤੋਂ ਪਾਣੀ ਛਾਣੀ ਪੀਤਾ, ਬੂਟ ਸ਼ੂਟ ਸਾਫ਼ ਕੀਤੇ, ਉਹ ਗੰਦੇ ਤਾਂ ਹੈ ਹੋ ਗਏ ਸੀ ਲੇਕਿਨ ਪਾਣੀ ਚਿੱਕੜ ਛਿੱਕੜ ਲਾਇਆ, ਪੈਂਟਾਂ ਸਾਫ਼ ਕੀਤੀਆਂ। ਅਸੀਂ ਜਿੱਧਰ ਉਹਨਾਂ ਸਾਨੂੰ ਕਿਹਾ ਸੀ ਨਾ ਅਸੀਂ ਟੁਰਦੇ ਗਏ, ਟੁਰਦਿਆਂ ਟੁਰਦਿਆਂ ਤਕਰੀਬਨ ਸਾਨੂੰ ਤਕਰੀਬਨ 2-3 ਘੰਟੇ ਲੱਗ ਗਏ, ਇੱਕ ਨਾ ਆਰਮੀ ਦੀ ਚੌਕੀ ਸੀ ਅਸੀਂ ਉੱਥੇ ਪਹੁੰਚ ਗਏ। ਉਹ ਜਿਸ ਟਾਈਮ ਅਸੀਂ ਬਾਹਰ ਗਏ ਉੱਥੇ ਕੁੱਤੇ ਛੁੱਤੇ ਭੌਂਕਣ ਲੱਗ ਗਏ, ਆਰਮੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਬੰਦੇ ਨਵੇਂ ਆ ਗਏ ਨੇ। ਉਹਨਾਂ ਜਨਾਬ ਸਾਨੂੰ ਫੜ ਕੇ ਅੰਦਰ ਇੰਟਰ ਕਰ ਲਿਆ, 2-3 ਦਿਨ ਹੋ ਗਏ ਸੀ ਭੁੱਖੇ ਬੜੇ ਸੀ। ਉਹਨਾਂ ਇਹ ਗੱਲ ਹੈ ਸਾਨੂੰ ਰੋਟੀ ਛੋਟੀ ਦਿੱਤੀ, ਰੋਟੀ ਛੋਟੀ ਖਾਧੀ ਅਸੀਂ, ਰੋਟੀ ਖਾ ਕੇ ਜਨਾਬ ਅਤੇ ਉਹ 2-3 ਦਿਨ ਉਹਨਾਂ ਸਾਨੂੰ ਉੱਥੇ ਜਨਾਬ ਕੈਂਪ 'ਚ ਰੱਖਿਆ। ਕੈਂਪ 'ਚ ਰੱਖ ਕੇ ਜਿਹੜਾ ਸਾਨੂੰ ਉਹਨਾਂ ਨੇ ਈਥਨ ਸ਼ਹਿਰ ਜਿਹੜਾ ਨਾ ਟਿਕਟਾਂ ਦਿੱਤੀਆਂ, ਟਿਕਟਾਂ ਲੈ ਕੇ ਉਹਨਾਂ ਸਾਨੂੰ ਈਥਨ ਸ਼ਹਿਰ ਰਵਾਨਾ ਕਰ ਛੱਡਿਆ। ਉਹ ਵੀ ਇੱਕ ਬੜੀ ਦੁੱਖ ਭਰੀ ਕਹਾਣੀ ਹੈ, ਉੱਥੋਂ ਵੀ ਖੱਜਲ ਖਰਾਬ ਹੀ ਹੋ ਗਏ, ਈਥਨ ਗਏ ਉੱਥੋਂ ਡਰ ਗਏ ਕਿ ਕੋਈ ਬੰਦਾ ਨਾ ਫੜ ਲਏ ਉੱਥੇ ਜਾ ਕੇ, ਲੇਕਿਨ ਇਹ ਮੁਫਤ ਸਾਰੇ ਸੀ ਆਪਣੇ ਆਪਣੇ ਬੰਦਿਆਂ ਤੜੀ ਈਥਨ ਸ਼ਹਿਰ ਜਾ ਕੇ ਜਿਸ ਟਾਈਮ ਲੱਥੇ ਆਪਣੇ ਬੰਦਿਆਂ ਨਾਲ ਸਾਡੇ ਰਾਬਤੇ ਹੋ ਗਏ। ਉੱਥੋਂ ਅਸੀਂ ਜਿਹੜਾ ਦੂਸਰੇ ਤੀਸਰੇ ਦਿਨ ਅਸੀਂ ਜਿਹੜਾ ਨਾ ਆਪਣੇ ਆਪ ਬੰਦਿਆਂ ਅੱਗੇ ਕੋਲ ਟੋਰ ਕੇ ਜਾ ਕੇ ਕੋਈ ਸੁੱਖ ਦਾ ਸਾਹ ਲਿਆ। ਟਾਈਮ ਬਹੁਤ ਥੋੜ੍ਹਾ ਅੱਗੂ ਜਿਹੜੀ ਹੈ ਨਾ ਜਿਹੜਾ ਈਥਨ ਪਹੁੰਚੇ ਹਾਂ, ਈਥਨ ਤੋਂ ਅੱਗੂ ਜਿਹੜਾ ਇਟਲੀ ਵੀ ਪਹੁੰਚਣਾ। ਅਸਲ ਮੇਨ ਜਿਹੜਾ ਜ਼ਿੰਦਗੀ ਮੌਤ ਦੀ ਜੰਗ ਉੱਥੇ ਦੇਖੀ, 1-2 ਵਾਰੀ ਅਸੀਂ ਪਹਿਲੇ ਵੀ ਇਸ 'ਤੇ ਆ ਚੁੱਕੇ ਸੀ। ਜਿਹੜਾ ਨਾ ਉਹਨਾਂ ਨੇ ਸਾਨੂੰ 1-2 ਵਾਰੀ ਗੱਡੀਆਂ 'ਚ ਬਿਠਾਇਆ। 1 ਦਫਾ ਤਾਂ ਇਸ ਤਰ੍ਹਾਂ ਹੋਇਆ ਕਿ ਜਿਹੜੇ ਏਜੰਟ ਨਾਲ ਅਸੀਂ ਗੱਲ ਕੀਤੀ ਸੀ ਇਟਲੀ ਆਉਣ ਵਾਸਤੇ ਨਾ, ਬਈ ਅਸੀਂ ਇਟਲੀ ਜਾਣਾ, ਅੱਗੂ ਏਜੰਟ ਨਾਲ ਗੱਲ ਕੀਤੀ, ਉਹਨੇ ਸਾਨੂੰ ਬਿਠਾਇਆ। ਉਹ ਬਿਠਾ ਕੇ 2-3 ਦਿਨ ਖੱਜਲ ਖਰਾਬ ਕਰਨ ਦੀ ਬਾਅਦ ਜਿਸ ਟਾਈਮ ਸਾਨੂੰ ਸਮੁੰਦਰ 'ਤੇ ਲੈ ਗਏ ਇਟਲੀ ਵਾਸਤੇ, ਉਹਨਾਂ ਜਨਾਬ ਸਾਨੂੰ ਉਹ ਪਾਕਿਸਤਾਨੀ ਬੰਦੇ ਸੀ, ਉਹਨਾਂ ਜਨਾਬ ਸਾਨੂੰ ਉੱਥੇ ਖੜਿਆ ਸੀ 20-25 ਬੰਦੇ, ਉਹ ਉੱਥੇ ਲੈ ਗਏ ਸਾਨੂੰ। ਅਤੇ ਉਹ ਜਿਹੜੀ ਛੋਟੀ ਜਿਹੀ ਬੋਟ ਵਿੱਚ ਉਹਨਾਂ ਸਾਨੂੰ ਕਿਹਾ ਨਾ ਬਈ ਇਹ ਬੋਟ ਨੇ ਲੈ ਕੇ ਜਾਣਾ। ਉਹ ਦੂਸਰੇ ਤੀਸਰੇ ਦਿਨ ਬੋਟ ਆਈ, ਬੜਾ ਦਰਦ ਖੱਜਲ ਖਰਾਬ ਹੋ ਕੇ ਦੂਸਰੇ ਤੀਸਰੇ ਦਿਨ ਆਈ ਉਹ ਗ੍ਰੀਸ ਵਿੱਚ ਜਨਾਬ ਬਾਰਡਰ ਦੇ, ਅਤੇ ਉਹ ਜਿਸ ਟਾਈਮ ਬੋਟ ਆਈ ਅਤੇ ਉਹ ਬੋਟ ਦੇ ਵਿੱਚ ਅਸੀਂ ਜੂੰ ਸਾਰੇ ਪਾਕਿਸਤਾਨੀ ਇੰਡੀਅਨ ਮਿਕਸ ਬੰਦੇ ਸੀ, ਬੰਗਲਾਦੇਸ਼ ਇੰਡੀਆ ਪਾਕਿਸਤਾਨ ਦੇ 20-25 ਬੰਦੇ ਸੀ। ਜੂੰ ਅਸੀਂ ਬੋਟ ਦੇ ਵਿੱਚ ਬੈਠੇ, ਬੋਟ ਮੇਰੇ ਖਿਆਲ 'ਚ 1 ਕਿਲੋਮੀਟਰ ਤਾਂ ਹੈ ਨਹੀਂ ਅਤੇ ਕੋਈ ਥੋੜ੍ਹਾ ਜਿਹਾ ਗਜ਼ ਅੱਗੇ ਜਾ ਕੇ ਜਿਹੜਾ ਨਾ ਬੋਟ ਬੰਦ ਹੋ ਗਈ। ਉਹ ਜਿਹੜਾ ਪਾਕਿਸਤਾਨੀ ਇੱਕ ਵਡੇਰੀ ਜੀ ਉਮਰ ਦਾ ਬੰਦਾ ਸੀ,
ਐਨਕਾਂ ਉਹਨੇ ਲਾਈਆਂ, ਵਡੇਰਾ ਜਿਹਾ ਜ਼ੀਫ ਜਿਹਾ ਬੰਦਾ ਜਿਹਨੇ ਸਾਨੂੰ ਇਟਲੀ ਲੈ ਕੇ ਜਾਣਾ ਸੀ। ਉਹ ਜਨਾਬ ਉਹ ਬੋਟ ਬੰਦ ਹੋ ਗਈ, ਉਹਨੂੰ ਪਤਾ ਹੀ ਨਾ ਲੱਗੇ ਬੋਟ ਸਟਾਰਟ ਕਿਸ ਤਰ੍ਹਾਂ ਕਰਨੀ, ਛੋਟੀ ਮੱਛੀਆਂ ਪਕੜਨ ਵਾਲੀ ਬੋਟ ਸੀ। ਉਹ ਕਹਿੰਦਾ ਜੀ ਮੈਨੂੰ ਸਮਝ ਨਹੀਂ ਆਉਂਦੀ, ਇਤਨੇ 'ਚ ਉਹਨੂੰ ਜਨਾਬ ਕਹਿੰਦੇ ਨੇਵੀ ਆ ਗਈ, ਨੇਵੀ ਆ ਗਈ, ਛਾਲਾ ਮਾਰੋ। ਛਾਲਾ ਮਾਰ ਕੇ ਸਮੁੰਦਰ ਵੀ ਜਨਾਬ ਕਹਿੰਦੇ ਢਹਿਣ ਲੱਗੇ, ਕਹਿੰਦੇ ਢਹਿਣ ਲੱਗੇ, ਅਸੀਂ ਵੀ ਛਾਲ ਮਾਰੀ। ਇੱਥੇ ਟੈਲੀਫੋਨ ਕੋਲ ਸੀ, ਉਹ ਜਨਾਬ ਸਮੁੰਦਰ ਵਿੱਚ ਟੈਲੀਫੋਨ ਢਹਿ ਪਏ, ਮੇਰੇ ਤਾਂ ਢਹਿ ਪਏ, ਦੂਸਰਿਆਂ ਦੇ ਕਈਆਂ ਕੋਲ ਇਹ ਮੇਰਾ ਜਨਾਬ ਵਿੱਚ ਢਹਿ ਪਿਆ। ਡੁੱਬਦੇ ਡੁੱਬਦੇ ਬਾਹਰ ਆਏ, ਬਾਹਰ ਆਏ, ਆਪਣੇ ਆਪਣੇ ਏਜੰਟਾਂ ਨਾਲ ਰਾਬਤੇ ਕੀਤੇ, ਵਾਪਸ ਆਏ, ਫਿਰ ਈਥਨ ਸ਼ਹਿਰ ਵਾਪਸ ਆ ਗਏ। ਉਸ ਦੀ ਅੱਗੇ ਬਹੁਤ ਸਾਰੇ ਹੈ ਬਾਈ, ਜਿਹੜਾ ਨਾ ਦੂਸਰੀ ਵਾਰ ਜਿਸ ਟਾਈਮ ਅਸੀਂ ਇਟਲੀ ਪਹੁੰਚੇ, ਹੁਣ ਤਾਂ ਜ਼ਿੰਦਾ ਹਾਂ, ਗੱਲ ਕਰ ਰਹੇ ਹਾਂ, ਸ਼ੁਕਰ ਹੈ ਉਹਦੀ ਯਾਦ ਦਾ, ਤੁਹਾਡੇ ਨਾਲ ਗੱਲ ਪੇ ਕਰਨੇ ਆ, ਲੇਕਿਨ ਉਹ ਉਸ ਟਾਈਮ ਰਸਤੇ 'ਚ ਜਿਹੜਾ ਨਾ ਸਾਨੂੰ ਉਮੀਦ ਲੈ ਗਈ ਸੀ। ਟਾਈਮ ਥੋੜ੍ਹਾ ਮੁਕਤਸਰ ਹੈ ਤਾਂ ਵਾਸਤੇ ਥੋੜ੍ਹਾ ਸ਼ਾਰਟ ਕਰਾਂ ਦਾ, ਯਾਨੀ ਕਿ ਸਾਨੂੰ ਉਹਨਾਂ ਨੇ ਉੱਥੇ ਲਿਆਂਦਾ, ਲਿਆ ਕੇ ਸਾਨੂੰ ਬਾਡਰ 'ਤੇ ਬਿਠਾਇਆ, ਬਿਠਾ ਕੇ ਦੂਸਰੇ ਤੀਸਰੇ ਦਿਨ ਬੋਟ ਆਈ। ਉਹ ਬੋਟ ਨਾਲ ਸਾਨੂੰ ਜਿਹੜਾ ਨਾ ਉਹਨਾਂ ਨੇ ਕਿਹਾ ਕਿ ਜਿਹੜਾ ਉਹ 24 ਘੰਟੇ ਦੇ ਅੰਦਰ ਅੰਦਰ ਤੁਸੀਂ ਇਟਲੀ ਇੰਟਰ ਹੋ ਜਾਓ ਉਹਦੇ, ਅਤੇ ਇਸ ਤਰ੍ਹਾਂ ਤੁਹਾਨੂੰ ਬੋਟ ਲੈ ਜਾਏ ਜੀ। ਪਾਕਿਸਤਾਨੀ ਬੰਦਾ ਸੀ ਉਹ ਵੀ ਜਿਹੜਾ ਮੁੰਡਾ ਚਲਾ ਰਿਹਾ ਸੀ ਬੋਟ, ਉਹ ਪਾਕਿਸਤਾਨੀ ਜਿਹੜਾ ਉਹ ਰਸਤਾ ਹੀ ਭੁੱਲ ਗਿਆ। ਸਾਨੂੰ 20-25-31 ਬੰਦੇ ਸੀ ਅਸੀਂ, ਉਹ ਇੱਕ ਬੜੀ ਡੇਂਜਰਸ ਜੀ ਦਾਸਤਾਨ ਹੈ। ਉਹਨਾਂ ਨੇ ਕਿਹਾ ਸਾਨੂੰ ਜਿਹੜਾ ਨਾ ਤੁਸੀਂ 22-23 ਘੰਟੇ ਹੀ ਤੁਸੀਂ ਜਿਹੜਾ ਉਹ ਉਸ 'ਤੇ ਵੀ ਥੋੜ੍ਹਾ ਹੀ ਤੁਸੀਂ ਜਿਹੜਾ ਇਟਲੀ ਦਾਖਲ ਹੋ ਜਾਓ ਅਤੇ ਤੁਹਾਨੂੰ ਨੇਵੀ ਫੜ ਲਏ ਜੀ। ਉਹਨੇ ਸਾਨੂੰ ਜਨਾਬ ਰਾਤੀ 11 ਵਜੇ ਬਿਠਾਇਆ, ਸਾਰਾ ਦਿਨ ਦਿਹਾੜ ਰਾਤ ਸਾਨੂੰ ਉਹ ਇੱਕ ਰੋਂਗ ਸਾਈਡ 'ਤੇ ਸਾਨੂੰ ਲੈ ਗਿਆ ਨਾ, ਉੱਥੋਂ ਨਾ ਜਿਹੜਾ ਨਾ ਪਾਤਰੇ ਵਾਲੀ ਸਾਈਡ 'ਤੇ ਨਹੀਂ, ਇੱਕ ਹੋਰ ਸਾਈਡ 'ਤੇ ਜਾ ਕੇ ਉਹਨਾਂ ਨੇ ਸਾਨੂੰ ਬਿਠਾਇਆ, ਉੱਥੋਂ ਫੇਰਦੇ ਰਹੇ। ਉਸ ਬੋਟ ਵਿੱਚ ਆ ਕੇ ਗੂ ਤੇਲ ਖਤਮ ਹੋ ਗਿਆ, 2-3 ਦਿਨ ਬੜਾ ਜਿਹੜਾ ਨਾ ਉਹ ਜ਼ਲਾਲਤ ਵਾ, ਖਾਲੀ ਸਮੁੰਦਰ ਦਾ ਪਾਣੀ ਸੀ ਪੀਂਦੇ ਸੀ। ਉਹ ਸਮੁੰਦਰ ਦਾ ਪਾਣੀ ਪੀਣ ਹੀ ਨਹੀਂ ਸੀ ਹੁੰਦਾ ਵੀ, ਉਹ ਨੇਰਾ ਨਮਕ ਸੀ, ਬੜਾ ਜਨਾਬ ਖਸਤਾ ਹਾਲੀ। ਅਸੀਂ ਇੱਕ ਉਹ ਟਾਈਮ ਆਇਆ ਕਿ ਜਿਹੜਾ ਨਾ ਉੱਥੇ ਅਸੀਂ ਕਲਮਾਂ ਸ਼ਲਮਾਂ ਪੜ੍ਹ ਲਿਆ ਸੀ, ਆਖਿਆ ਜ਼ਾਹਰ ਹੁਣ ਮਰਨਾ ਹੀ ਹੈ, ਕਿਉਂਕਿ ਇੰਜਨ ਮੇਨ ਉਹਦਾ ਬੋਟ ਦਾ ਬੰਦ ਹੋ ਗਿਆ ਸੀ। ਅੱਗੋਂ ਫਿਰ ਇੱਕ ਛੋਟਾ ਇੰਜਨ ਸੀ, ਉਹ ਵੀ ਮੱਛੀਆਂ ਫੜਨ ਵਾਲੀ ਬੋਟ ਸੀ, ਉਹਨਾਂ ਨੇ ਸਾਨੂੰ ਉਹ ਚਲਾਉਣਾ ਸ਼ੁਰੂ ਕਰ ਦਿੱਤਾ ਆਸਤਾ ਆਸਤਾ। ਉਹ ਦੂਸਰੇ ਤੀਸਰੇ ਦਿਨ ਜਿਹੜਾ ਨਾ ਇੱਕ ਨੇਵੀ ਦੀ ਬੋਟ ਆਈ, ਉਹਨਾਂ ਨੇ ਪਹਿਲੇ ਜਹਾਜ਼ ਆਇਆ ਉੱਤੇ, ਉਹਨਾਂ ਨੇ ਜਹਾਜ਼ ਵਾਲਿਆਂ ਨੇ ਆ ਕੇ ਉੱਪਰ ਬਾਈ ਏਅਰ ਸਾਨੂੰ ਚੈੱਕ ਕੀਤਾ। ਮੇਰੀ ਰਿਕਾਰਡਿੰਗ ਖਤਮ ਹੋਣ ਵਾਲੀ ਹੈ, ਯਾਨੀ ਕਿ ਅਸੀਂ ਬਹੁਤ ਜਿਹੜਾ ਨਾ ਮੁਸੀਬਤ ਨਾਲ ਜਿਹੜਾ ਦੂਸਰੇ ਤੀਸਰੇ ਦਿਨ ਜਾ ਕੇ ਇਟਲੀ ਲੱਥੇ। ਸ਼ੁਕਰ ਕੀਤਾ ਮਰਨ ਤੋਂ ਬਚ ਗਏ ਹਾਂ, ਲੇਕਿਨ ਜ਼ਿੰਦਾ ਪਹੁੰਚ ਆਇਆ ਇੱਕ। ਲੇਕਿਨ ਟਾਈਮ ਉਹ ਸੀ, ਮੈਨੂੰ ਯਾਦ ਹੈ ਬੜਾ, ਵੀ ਬੜੇ ਸਾਲ ਹੋ ਗਏ ਨੇ, ਇੱਕ ਟਾਈਮ ਉਹ ਸੀ ਕਿ ਅਸੀਂ ਕਲਮਾ ਪੜ੍ਹ ਲਿਆ ਸੀ, ਅੱਜ ਵੀ ਉਹ ਵਕਤ ਯਾਦ ਆਉਂਦਾ ਬਈ, ਯਾਨੀ ਕਿ ਹੁਣ ਜਿਹੜਾ ਮੌਤ ਤੋਂ ਇਲਾਵਾ ਹੁਣ ਕੋਈ ਚੀਜ਼ ਨਹੀਂ ਹੈ। ਪਰ ਰਸਤਾ ਵੀ ਭੁੱਲ ਗਏ ਆ, ਕੈਪਟਨ ਨੂੰ ਪਤਾ ਹੀ ਨਹੀਂ ਲੱਗਦਾ ਪਿਆ, ਦੂਸਰਾ ਇਹ ਕਿ ਸਮਝ ਨਹੀਂ ਆਉਂਦੀ ਹੈ, ਤੇਲ ਵੀ ਬੋਟ 'ਚ ਖਤਮ ਹੋ ਗਏ ਆ। ਬੜਾ ਇੱਕ ਜਿਹੜਾ ਨਾ ਉਹ ਇੱਕ ਜ਼ਿੰਦਗੀ ਮੌਤ ਦੀ ਉਹ ਕਸ਼ਮਕਾਸ਼ ਸੀ। ਉਹ ਦੂਸਰੇ ਤੀਸਰੇ ਦਿਨ ਇੱਕ ਨੇਵੀ ਦੀ ਬੋਟ ਆਈ, ਉਹਨਾਂ ਨੇ ਫਿਰ ਸਾਨੂੰ ਚੁੱਕਿਆ, ਚੁੱਕ ਕੇ ਸਾਨੂੰ ਫਿਰ ਲੈ ਗਏ ਦੂਸਰੇ ਤੀਸਰੇ ਦਿਨ ਜਿਹੜਾ ਉਹ ਜਾ ਕੇ ਉਹ ਨੇਵੀ ਦੀ ਬੋਟ ਨੇ ਸਾਨੂੰ ਐਡੀਆਂ ਵੱਡੀਆਂ ਬੋਟਾਂ ਆਈਆਂ, ਸਾਨੂੰ ਬਿਠਾ ਕੇ ਜਨਾਬ ਉਹ ਬੜੀ ਸਪੀਡ ਨਾਲ 4-5 ਘੰਟੇ ਉਹ ਬੋਟਾਂ ਲਾਏ, ਤਾਂ ਜਾ ਕੇ ਅਸੀਂ ਜਾ ਕੇ ਇਟਲੀ ਪਹੁੰਚੇ। ਬਾਹਰ ਲੈ ਕੇ ਦੋਸਤੋ ਬੜਾ ਹੀ ਡੇਂਜਰ ਰਸਤਾ, ਹੋ ਸਕੇ ਤਾਂ ਬਾਈ ਏਰੀ ਕੋਸ਼ਿਸ਼ ਕਰੀਓ ਮੇਰੀ ਤਾਂ ਤੁਹਾਨੂੰ।